ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ ਸਾਰਿਆਂ ਦੇ? ਆਪਣੇ ਚੈਨਲ ਤੇ ਸਾਰੇ ਵੀਰਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਜੀ। ਪਹਿਲਾਂ ਤਾਂ ਵੀਰ ਆਪਣੇ ਚੈਨਲ ਦਾ ਵਟਸਐਪ ਨੰਬਰ ਨੋਟ ਕਰ ਲਓ, ਸਕਰੀਨ ਦੇ ਉੱਤੇ ਲਿਖਿਆ ਆ ਰਿਹਾ। ਜੇ ਕਿਸੇ ਮੇਰੇ ਵੀਰ ਨੇ ਆਪਣੇ ਚੈਨਲ ਤੇ ਐਡ ਕਰਾਉਣੀ ਹੋਵੇ ਜੀ, ਕਿਸੇ ਵੀ ਗੱਡੀ ਦੀ, ਕਿਸੇ ਮਸ਼ੀਨਰੀ ਦੀ, ਮੋਟਰਸਾਈਕਲ ਦੀ, ਤਾਂ ਵੀਰ ਜਿਹੜਾ ਨੰਬਰ ਸਕਰੀਨ ਤੇ ਲਿਖਿਆ ਆ ਰਿਹਾ, ਇਸ ਨੰਬਰ ਤੇ ਘੱਟੋ ਘੱਟ 5-7 ਫੋਟੋਆਂ ਉਹਨੀਆਂ ਵਧੀਆ ਸਾਫ ਖਿੱਚ ਕੇ ਤੇ ਬਾਕੀ ਦੀ ਸਾਰੀ ਜਾਣਕਾਰੀ ਆਪਣੇ ਵਟਸਐਪ ਨੰਬਰ ਤੇ ਭੇਜ ਦਿਓ ਤੇ ਆਪਾਂ ਤੁਹਾਡੀ ਐਡ ਆਪਣੇ ਚੈਨਲ ਤੇ ਕਰ ਦਾਂਗੇ ਜੀ। ਤੇ ਇੱਕ ਬੇਨਤੀ ਹੈ ਜੀ ਸਾਰੇ ਵੀਰਾਂ ਨੂੰ, ਜਦੋਂ ਵੀਰ ਤੁਸੀਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਭੇਜ ਦਿਓ ਤੇ ਜਿਹੜਾ ਉਹਨਾਂ ਦਾ ਰੇਟ ਹੁੰਦਾ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਭੇਜਿਆ ਕਰੋ ਜੀ। ਤੇ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਜੀ। ਅੱਜ ਆਪਣੇ ਕੋਲੇ ਸਭ ਤੋਂ ਪਹਿਲੀ ਗੱਡੀ ਵੀਰ ਇੰਡਿਕਾ ਪਹੁੰਚੀ ਹੈ, 2010 ਮਾਡਲ ਗੱਡੀ ਹੈ ਜੀ। ਤੇ ਕੰਡੀਸ਼ਨ ਦੀ ਪੂਰੀ ਵਧੀਆ ਗੱਡੀ, ਤੇ ਗੱਡੀ ਹਾਲ ਲੁਧਿਆਣੇ ਖੜੀ ਹੈ, 80 ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਤੇ ਰੰਗ ਪੈਣ ਤੋਂ ਗੱਡੀ ਬਿਲਕੁਲ ਸਾਫ਼ ਹੈ ਜੀ। ਲੁਧਿਆਣੇ ਜਾ ਕੇ ਕਿਸੇ ਵੀ ਨੇ ਚੈੱਕ ਕਰਨੀ ਹੋਵੇ ਗੱਡੀ, ਚੈੱਕ ਕਰ ਸਕਦੇ ਹੋ। 90,000 ਵੀ ਨੇ ਡਿਮਾਂਡ ਰੱਖਿਆ ਜੀ, ਤੇ ਕਾਗਜ਼ ਪੱਤਰ ਪੂਰੇ ਨੇ, ਕਿਸੇ ਪਾਸੋਂ ਕੋਈ ਪ੍ਰੋਬਲਮ ਨਹੀਂ। ਨੰਬਰ ਨੋਟ ਕਰ ਲਓ ਮਾਲਕ ਵੀਰ ਦਾ, 62-800-6-89-472, ਤੇ ਫੋਨ ਕਰਕੇ ਜੀ ਉਹਨਾਂ ਨੂੰ ਤੇ ਜਾ ਕੇ ਦੇਖ ਕੇ ਤੇ ਗੱਡੀ ਦੀ ਡੀਲ ਕਰ ਸਕਦੇ ਹੋ। ਤੇ ਅੱਗੇ ਵੀਰ ਆਪਣੇ ਕੋਲੇ ਦੂਸਰੀ ਗੱਡੀ ਇਨੋਵਾ ਪਹੁੰਚੀ ਹੈ, 2012 ਮਾਡਲ ਗੱਡੀ ਹੈ ਜੀ। 12 ਮਾਡਲ ਗੱਡੀ ਹੈ, ਵਧੀਆ ਕੰਡੀਸ਼ਨ ਦੀ ਪੂਰੀ, ਤੇ ਬਰਨਾਲੇ ਖੜੀ ਹੈ ਜੀ ਗੱਡੀ ਆਹ, 80 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ। 5 ਲੱਖ ਤੇ 5,000 ਵੀ ਨੇ ਡਿਮਾਂਡ ਰੱਖੀ ਹੈ ਜੀ। 2012 ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਗੱਡੀ ਦੀ ਵਧੀਆ ਪਈ ਹੈ ਤੇ ਕਾਗਜ਼ ਪੱਤਰ ਪੂਰੇ ਮਿਲਣਗੇ। ਏਸੀ ਹੀਟਰ ਚੱਲਦਾ ਜੀ, ਸਾਰੀ ਸਰਵਿਸ ਹੋਈ ਹੈ ਗੱਡੀ ਦੀ A to Z, ਕਿਸੇ ਪਾਸੋਂ ਕੋਈ ਪ੍ਰੋਬਲਮ ਨਹੀਂ, ਵਧੀਆ ਅਲਾਈ ਲੱਗੇ ਨੇ। ਤੇ ਨੰਬਰ ਨੋਟ ਕਰ ਲਓ ਮਾਲਕ ਵੀਰ ਦਾ, 98-766-93-683, ਤੇ ਇਹਨਾਂ ਨੂੰ ਫੋਨ ਕਰਕੇ ਜਾ ਕੇ ਦੇਖ ਕੇ ਤੇ ਗੱਡੀ ਦੀ ਡੀਲ ਕਰ ਸਕਦੇ ਜੀ। ਤੇ ਅੱਗੇ ਵੀਰ ਆਪਣੇ ਕੋਲ ਤੀਸਰੀ ਗੱਡੀ ਅਲਟੋ ਪਹੁੰਚੀ ਹੈ, 2016 ਮਾਡਲ, ਤੇ ਨਵੇਂ ਟਾਇਰ ਨੇ ਜੀ ਗੱਡੀ ਦੇ, ਏਸੀ ਹੀਟਰ ਚੱਲਦਾ ਜੀ, ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਤੇ ਸਾਰਾ ਕੁਝ ਵਰਕਿੰਗ 'ਚ ਹੈ। 1,80,000 ਵੀ ਨੇ ਡਿਮਾਂਡ ਰੱਖਿਆ ਜੀ, ਤੇ ਮਾਲਕ ਵੀਰ ਨੇ ਏਰੀਆ ਦੱਸਿਆ ਨਹੀਂ, ਫੋਨ ਕਰਕੇ ਇਹਨਾਂ ਨੂੰ ਪੁੱਛ ਲਿਓ, ਇਹਨਾਂ ਦਾ ਏਰੀਆ ਪੁੱਛ ਲਿਓ, ਜਾ ਕੇ ਬਾਕੀ ਦੇਖ ਕੇ ਤੇ ਡੀਲ ਗੱਡੀ ਦੀ ਕਰ ਲਿਓ ਜੀ। ਨੰਬਰ ਨੋਟ ਕਰ ਲਓ ਸਕਰੀਨ ਦੇ ਉੱਤੇ ਲਿਖਿਆ ਆ ਰਿਹਾ ਮਾਲਕ ਵੀਰ ਦਾ, 75-288-71-220, ਤੇ ਇਹਨਾਂ ਨੂੰ ਫੋਨ ਕਰਕੇ ਜਾ ਕੇ ਦੇਖ ਕੇ ਤੇ ਡੀਲ ਗੱਡੀ ਦੀ ਕਰ ਲਿਓ ਜੀ। ਤੇ ਜਿੰਨੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ ਜੀ, ਤੇ ਇਸੇ ਤਰ੍ਹਾਂ ਦੀ ਆਪਣੇ ਚੈਨਲ ਤੇ ਹਰ ਰੋਜ਼ ਵੀਡੀਓ ਦੇਖਣਾ ਤੁਸੀਂ ਪਸੰਦ ਕਰਦੇ ਹੋ, ਤਾਂ ਵੀਰ ਥੱਲੇ ਇੱਕ ਰੈੱਡ ਕਲਰ ਦਾ ਬਟਨ ਹੋਊਗਾ ਜਿਹ 'ਤੇ ਸਬਸਕ੍ਰਾਈਬ ਲਿਖਿਆ, ਉਹਨੂੰ ਕਲਿੱਕ ਕਰ ਦਿਓ, ਤੇ ਨਾਲ ਇੱਕ ਬੈਲ ਆਈਕਨ ਹੋਊਗਾ ਉਹਨੂੰ ਆਲ 'ਤੇ ਸੈੱਟ ਕਰਕੇ ਕਲਿੱਕ ਕਰ ਦਿਓ, ਤੇ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲ ਉਸੇ ਟਾਈਮ ਨਵੀਂ ਵੀਡੀਓ ਦਾ ਮੈਸੇਜ ਵਗ ਜੂਗਾ, ਤੇ ਉਸੇ ਟਾਈਮ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ, ਵਧੀਆ ਲੱਗੀ ਹੋਵੇ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਭਰਾ, ਲਾਈਕ ਕਰਨਾ ਨਾ ਭੁੱਲਿਓ, ਤੇ ਸਪੋਰਟ ਕਰਿਆ ਕਰੋ ਜੀ, ਤੁਹਾਡੇ ਕਰਕੇ ਆਪਣਾ ਚੈਨਲ ਹੈ, ਤੇ ਦੱਬ ਕੇ ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤੇ ਹੁਣ ਅੱਗੇ ਆਪਾਂ ਸਵਿਫਟ ਗੱਡੀ ਦੀ ਗੱਲ ਕਰਾਂਗੇ ਜੀ, 2015 ਮਾਡਲ ਗੱਡੀ ਪਹੁੰਚੀ ਆਪਣੇ ਕੋਲੇ, ਅਲਾਏ ਲੱਗੇ ਨੇ, ਨਵੇਂ ਟਾਇਰ ਨੇ, ਤੇ ਵਧੀਆ ਕੰਡੀਸ਼ਨ ਆ ਪੂਰੀ, ਬਰਨਾਲੇ ਖੜੀ ਹੈ ਜੀ ਗੱਡੀ ਆਹ, 5,20,000 ਡਿਮਾਂਡ ਹੈ, ਨਵੇਂ ਟਾਇਰ ਨੇ, ਕਾਗਜ਼ ਪੱਤਰ ਪੂਰੇ ਨੇ, ਸੀਟ ਕਵਰ ਵਧੀਆ ਨੇ ਜੀ, ਤੇ ਬਾਕੀ ਤੁਸੀਂ ਦੇਖ ਰਹੇ ਹੋ ਚਾਰੇ ਪਾਸੋਂ ਫੋਟੋਆਂ ਗੱਡੀ ਦੀਆਂ ਆ ਰਹੀਆਂ ਜੀ। ਤੇ ਨੰਬਰ ਨੋਟ ਕਰ ਲਓ ਜੀ ਮਾਲਕ ਵੀਰ ਦਾ, 98-788-99-932, ਤੇ ਇਹਨਾਂ ਨੂੰ ਫੋਨ ਕਰਕੇ ਜਾ ਕੇ ਦੇਖ ਕੇ ਤੇ ਡੀਲ ਗੱਡੀ ਦੀ ਕਰ ਲਓ ਜੀ। ਤੇ ਅੱਜ ਲਈ ਇਹਨੇ ਵੀਰ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ, ਤੇ ਵੀਡੀਓ ਵਧੀਆ ਲੱਗੀ ਹੋਈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਵੀਰ ਜਲਦੀ ਇਸੇ ਤਰ੍ਹਾਂ ਦੀ ਇੱਕ ਨਵੀਂ ਵੀਡੀਓ ਤੇ ਨਵੀਂ ਮਸ਼ੀਨਰੀਆਂ ਦੇ ਨਾਲ ਜੀ, ਤੇ ਜੁੜੇ ਰਹੋ ਜੀ ਆਪਣੇ ਚੈਨਲ ਦੇ ਨਾਲ।